हैलो एंड वेलकम टू अनदर एपीसोड ऑफ क्राइम रिपोर्ट। अज असीं गल करांगे साडी मां खेड कबड्डी दी। पहली बार कनेडियन हिस्ट्री होया जदों दी वी इत्थे कबड्डी दे टूरनामेंट स्टार्ट होए ने कि कबड्डी जिहड़ी जो फ्रीज़ की गई है। कई जने कहें कि इट्स वेलकमिंग स्टैप, कई जने कहें कि इदा नहीं सी होना चाहिए, पर एक बड़ी बदकिस्मती है कि विवाद जिहड़े सी ओह कबड्डी दे नाल जुड़ जांदे ने। चाहे वह डोप टैसट के कई प्लेयर का फेल होना, डोप टैसट टैसट जोड़े वो पॉजिटिव आने, चाहे वह इंडिया के प्लेयर हो, चाहे वह इतों के प्लेयर हो, सारे विवादों की गलबात करने वास्ते असी अज ताड़ी जी अभी ताड़ी नज़र करा। इतों की जी कबड्डी फैडरेशन है ओंटेरियो की, वो अहदेदार जोड़े प्लेयर प्राइम एशिया देख रहे सारे दर्शकों का एक बार फिर निघा स्वागत। हैलो एंड वेलकम। साढ़े नाल ने इस वेले गुरलाट सोता होनी जेडे कि कबड्डी फैडरेशन ऑफ ओंटेरियो के प्रधान ने। वेलकम जी सोता साहब, की हाल चाल? ठीक ठाक जी। अच्छा ये दसो कि 91 तो यह जे कबड्डी के टूरनामेंट हो रहा साड़ी मां खेड कबड्डी है पंजाबियों की, तो यहोजा की हो गया कि इस वरी तू अनाउंस करना पाया कि असी नो मोर कबड्डी, कबड्डी फ्रीज कर रहे हैं? हाँ जी, कबड्डी जिन्होंने इतने अपने ओंटेरियो तो ऑलमोस्ट 40 साल हो गए जो होंगे इतने, तो जेडे असी हमने बख क्लबा बन गई इतने प्रॉपर है ना, ऑलमोस्ट साढ़े हमने कोई 11 क्लबा है, तो असं हरेक साल रेगुलर टूरनामेंट कराने। थोड़ा जहा ये हम थोड़े बच्चे अपने प्लेयर वगैरह थोड़ा डोप डोप का थोड़ा बच्चे ज्यादा ड्रग का वगैरह थोड़ा इनवॉल्व हो गई बच्चे। अच्छा, तो लास्ट 2 साल तो असं ये टैसट करते। अच्छा, तो लास्ट ईयर अभी वो भी साड़ी सारिया इतने प्रेशन कट्ठिया हुई सी, लास्ट ईयर कप से आए थे जो सारे बह के असं इतने बहुत सीरीयस उदो स्टैप लैसे भी आप गो फ्यूचर च की करना है। पहला इतने टूरनामेंट हो गया से, उदो बाद फिर सू इंडिया प्रेशन कहदियाँ भी साडा उसी सीजन को लैन दो, उदो बाद असं फिर टैसट देने जो कि सीजन उन्होंने भी न राइट भी स्टार्ट हो जाता है। तो इस करके फिर असं उस करके फिर वो भी डेट असी मिथी सी अपनी 31 मार्च। अच्छा जी, जिहड़े टैस्ट असीं कीते सी इत्थे ओंटेरियो च पहला ऑलरेडी करा चुके सीगे जी जी, कोई साडे कोल लिस्ट सीगी रिलीज़ नहीं की, क्योंकि फिर वो फिर थोड़ा होर प्रॉब्लम हो सकदियां सी, तो असीं फिर उदों डिसीजन लिया सी कि असीं इकट्ठे ही इंडिया दी ते कैनेडा दी ओंटेरियो च होई सी कल टैस्ट जी, वो असीं सेम टाइम 31 मार्च नूं असीं दवांगे, जिहदे विच इत्थे जिहड़े हुण इंडिया विच जिहड़े पॉजिटिव आए या प्लेयर जिन्ने भी जी जी, फिर उन्हें जो डिसीजन लिया उन्हें अपने प्लेयर बैंड कीते जिन्ने भी टैस्ट विच होए आ, उदों बाद भी असीं रिलीज़ इत्थे कीती, तो उदों बाद भी हुण साडा सीजन स्टार्ट इत्थे होणा जी। हाँ जी, राइट। तो जेडे हुण प्लेयर पॉजिटिव आ गए सी विच, उह तां उन तां बाहर भी जेडे प्लेयर सीगे जो तुसीं कहिंदे हो पॉजिटिव आ गए। हाँ जी, पॉजिटिव दे मतलब उहदे विच की आउंदे आ, कोई सिंथेटिक ड्रग आउंदी आ, कोकीन आउंदी आ, जां टीके आउंदे आ, जां फिर अफीम आउंदी आ, की आउंदा? जिहड़ी सॉल्ट जिहड़े हैगे अफीम आ जां कुकिंग लै लो, चीज़ एक सेम ही आ जांदी आ, जे एंड ऑन चेंज करके कैमिकल जो भी आ बन जांदा इक्को सेम ही चीज़ आ जी। आपां इह चीज़ नहीं आपां रीज कर सकदे भी हाँ अफीम जां माड़ी मोटी जां टाइनोल खा लो, गोली खा लो, क्यों सॉल्ट ही सारे सेम ही आ। अच्छा, इस करके आपां नूं सारी बंद करने सीगे, उहदे विच उहदे विच उह पॉजिटिव आए आ। जिहड़े इत्थे सॉल्ट जिहड़े तों पहलां जिहड़े डेयरी च कराए सी उह 3 सॉल्ट सीगे, उह डिफरेंट सीगे। इह तुसीं कहा 2-3 साल तों कर रहे हो, हाँ जी, पर पता ही लगा कि 2008 तो तुसीं टेस्ट जिहड़े करवा रहे सीगे। हाँ जी, 2008 च भी बहुत सीरीयस ऐसे तरह चौक हो रहा सीगा, पर 10 साल इहदा मतलब किसी ने कोई ड्रग नहीं ली। ਉਹ 10 ਸਾਲ ਵੀ ਥੋੜ੍ਹੇ ਜਿਹੇ ਇੱਦਾਂ ਹੋ ਗਏ ਸੀ, ਸਾਡੇ ਇੱਥੇ ਪ੍ਰੇਸ਼ਨਾਂ ਥੋੜ੍ਹੀਆਂ ਸੈਪ 2 ਬਣ ਗਈਆਂ ਸੀਗੀਆਂ ਅੰਟੇਰੀਓ 'ਚ ਵੀ ਇੱਥੇ, ਅਤੇ ਵੈਨਕੂਵਰ ਵੀ ਸੀਗੀਆਂ, ਅਤੇ ਉਹਦੇ ਵਿੱਚ ਥੋੜ੍ਹਾ ਜਿਹਾ ਫਿਰ ਇੱਕ ਦੂਜੇ ਨੂੰ ਲਿਖ ਲਓ ਵੀ ਐਵੇਂ ਇੱਕ ਦੂਜੇ ਨੂੰ ਥੱਲੇ ਲਾਉਣ ਜਾਂ ਆਪ ਜਾਂ ਵਧੀਆ ਆਪਣੇ ਤੋਂ ਪੋਜ਼ਿਟਿਵ ਹੋਇਆ, ਇੱਕ ਫੈਡਰੇਸ਼ਨ ਕਹਿੰਦੀ ਆ ਕਿ ਡਰੱਗ ਲੈ ਲਓ, ਕਹਿੰਦੀ ਨਹੀਂ ਅਤੇ ਉਦੋਂ ਟੈਸਟ ਹੀ ਨਹੀਂ ਕੀਤੇ ਜੀ, ਟੈਸਟ ਕਰਾਏ ਨਹੀਂ ਗਏ। ਅੱਛਾ, ਟੈਸਟ ਕਰਾਏ ਨਹੀਂ ਗਏ, ਪਰ ਪਲੇਅਰ ਹੀ ਬੜੇ ਤੋਂ ਬੜੇ ਵਧੀਆ ਵਧੀਆ ਲਿਆ ਲਿਆ ਕਿ ਆਪਾਂ ਖੇਲ ਕਬੱਡਾਂ ਆਪਣੀਆਂ ਕਲੱਬਾਂ ਬਣਾਉਂਦੇ ਰਹੇ ਹਾਂ, ਪਰ ਚਲੋ ਫਿਰ ਬਾਅਦ 'ਚ ਅਸੀਂ ਹੁਣ 4 ਸਾਲ 5 ਸਾਲ ਤੋਂ ਇਕੱਠੇ ਹੋ ਗਏ ਹਾਂ, ਦੁਬਾਰਾ ਬਹੁਤ ਵਧੀਆ ਕਬੱਡੀਆਂ ਵਧੀਆ ਲੇਵਲ 'ਤੇ ਹੋਣ ਲੱਗ ਪਈਆਂ ਆ ਜੀ ਜੀ, ਅਤੇ ਉਹਦੇ ਵਿੱਚ ਅਸੀਂ ਹੁਣ ਇਹਦੇ ਵਿੱਚ ਮਹਿਸੂਸ ਕੀਤਾ ਵੀ ਅਸੀਂ ਉਹਨਾਂ ਡਰੱਗ ਟੈਸਟ ਨੂੰ ਹੁਣ ਆਪਾਂ ਕੰਟਰੋਲ ਕੀਤਾ ਜਾ। ਜਿਹੜਾ ਪ੍ਰਧਾਨ ਹੁੰਦਾ ਆ ਫੈਡਰੇਸ਼ਨ ਦਾ, ਉਹਦਾ ਕੀ ਡਿਊਟੀਜ਼ ਹੁੰਦੀਆਂ ਅਤੇ ਉਹ ਕਿੰਨੇ ਸਾਲ ਦੇ ਲਈ ਉਹ ਪ੍ਰਧਾਨਗੀ ਹੁੰਦੀ ਆ? ਇੱਥੇ ਅਸੀਂ ਜੀ ਆਪਣੇ ਜਿਹੜਾ ਓਂਟੇਰੀਓ ਦੇ ਜਿਹੜਾ ਅਸੀਂ ਇੱਥੇ ਬਣਾਇਆ ਲਾਅ ਜਿਹੜਾ ਰੂਲ ਬਣਾਏ ਆ, ਅਸੀਂ ਜਿਹੜੀ ਕਲੱਬ ਕੱਪ ਕਰਾਉਂਦੀ ਆ ਉਹਦਾ ਨੈਕਸਟ ਈਅਰ ਪ੍ਰਧਾਨ ਚੇਂਜ ਹੁੰਦਾ ਹੈ, ਆਟੋਮੈਟਿਕਲੀ ਹਰ ਇੱਕ ਸਾਲ ਚੇਂਜ ਹੁੰਦਾ, ਕੋਈ ਲੜਾਈ ਨਹੀਂ ਬੜੇ ਭਰਾਵਾਂ ਤੌਰ ਨਾਲ ਹੀ ਸਾਰੀ ਐਗਜ਼ੀਕਿਊਟਿਵ ਜਿਹੜੀ ਆ ਚੇਂਜ ਹੋ ਜਾਂਦੀ ਆ, ਉਹ ਅਸੀਂ ਉਸ ਹਿਸਾਬ ਨਾਲ ਲਿਖੀ ਆ, ਅਤੇ ਉਹਦੇ ਵਿੱਚ ਜਿਹੜਾ ਹੁਣ ਐਤਕੀ ਅਸੀਂ ਪੋਸਟਪੋਨ ਕੀਤਾ ਗਿਆ ਆ, ਇਸੇ ਤਰ੍ਹਾਂ ਅਸੀਂ ਹੁਣ ਸਾਡਾ ਅਸੀਂ ਐਸੇ ਸਾਲ ਸੀਗੇ ਪ੍ਰਧਾਨ ਜਾਂ ਐਗਜ਼ੀਕਿਊਟਿਵ ਸਾਰੀ ਜੋ ਜਿੰਨੇ ਵੀ ਅਸੀਂ ਆ, ਪਰ ਇਹ ਪੋਸਟਪੋਨ ਕਰਨਾ ਹੁਣ ਸਾਰਾ ਇਹਦੇ ਅਸੀਂ ਅਗਲੇ ਸਾਲ ਕਰ ਰਹੇ ਹਾਂ।
ਠੀਕ ਆ ਤੇ ਸੱਤਾ ਚਾਲ ਹੋਣਾ ਦੇ ਨੂੰ ਵੀ ਮੈਂ ਇੰਟਰੋਡਿਊਸ ਜਿਹੜਾ ਜੀ ਉਹ ਕਰਨਾ ਚਾਹੂੰਗਾ ਇਹ ਸੈਕਟਰੀ ਨੇ ਜੀ ਫੈਡਰੇਸ਼ਨ ਦੇ ਵੈਲਕਮ ਜੀ ਸਵਾਗਤ ਕੀ ਹਾਲ ਚਾਲ ਸਤਿ ਸ਼੍ਰੀ ਅਕਾਲ ਅੱਛਾ ਤੁਸੀਂ ਥੋੜ੍ਹਾ ਜਿਹਾ ਨਾ ਕੌਨਸਟੀਟਿਊਸ਼ਨ ਦੇ ਬਾਰੇ ਦੱਸੋ ਕਿ ਫੈਡਰੇਸ਼ਨ ਦਾ ਕੌਨਸਟੀਟਿਊਸ਼ਨ ਕੀ ਕਹਿੰਦਾ ਆ ਇਹ ਸਾਰੇ ਪਲੇਅਰ ਜਿਹੜੇ ਆ ਉਹ ਇੰਡੀਆ ਤੋਂ ਕਿੰਨੇ ਆ ਸਕਦੇ ਆ ਇੱਥੋਂ ਲੋਕਲ ਕਿੰਨੇ ਹੋਣੇ ਚਾਹੀਦੇ ਆ ਅਤੇ ਪਲੇਅਰਾਂ ਨੂੰ ਜਿਹੜੀ ਆ ਫੀਸ ਉਹਨਾਂ ਦੀ ਕਿੰਨੀ ਹੁੰਦੀ ਆ ਉਹਨਾਂ ਨੂੰ ਤੁਸੀਂ ਪੇ ਕਿੱਦਾਂ ਕਰਦੇ ਹੋ ਕੌਨਸਟੀਟਿਊਸ਼ਨ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਜਿਹੜਾ ਸਾਡੀ ਕਬੱਡੀ ਦਾ ਸੰਵਿਧਾਨ ਆ ਅਤੇ ਵਿਧਾਨ ਅਤੇ ਵਿਧੀ ਹਾਂਜੀ ਇਹ ਬਹੁਤ ਵਧੀਆ ਤਰੀਕੇ ਨਾਲ ਤਾਂ ਬਹੁਤ ਲੰਮਾ ਸਮਾਂ ਲਾ ਕੇ ਲਿਖਿਆ ਬਹੁਤ ਵਧੀਆ ਤਰੀਕੇ ਨਾਲ ਜੇ ਕਿਸੇ ਨੇ ਪੜ੍ਹਨਾ ਵੀ ਹੋਵੇ ਤਾਂ ਪ੍ਰੋਵਾਈਡ ਅਸੀਂ ਕਰ ਸਕਦੇ ਹਾਂ ਇੰਗਲਿਸ਼ ਦੇ ਵਿੱਚ ਬੁੱਕ ਬਣੀ ਹੋ ਉਹਦੇ ਰੂਲ ਦੇ ਮੁਤਾਬਕ ਹੀ ਹਰੇਕ ਕਲੱਬ ਨੂੰ ਚੱਲਣਾ ਪੈਂਦਾ ਤੁਹਾਨੂੰ 3 ਸਾਲ ਪਹਿਲੋਂ ਫੀਸਾਂ ਦੇਣੀਆਂ ਪੈਂਦੀਆਂ ਫੈਡਰੇਸ਼ਨ ਨੂੰ ਜਿਹੜੀ ਕਲੱਬ ਨੇ ਨਵੀਂ ਐਂਟਰੀ ਕਰਨੀ ਆ ਉਹਨੂੰ ਫੀਸਾਂ ਦੇਣੀਆਂ ਪੈਂਦੀਆਂ ਫਿਰ ਉਹਨੂੰ ਲੋਕਲ ਟੂ ਪਲੇਅਰ ਲੈ ਕੇ ਕਬੱਡੀ ਦੀ ਟੀਮ ਵੀ ਬਣਾਉਣੀ ਪੈਂਦੀ ਆ ਅਤੇ ਉਹਨੂੰ ਸੈਮੀਫਾਈਨਲ ਖੇਡਣਾ ਵੀ ਜ਼ਰੂਰੀ ਆ ਹਰੇਕ ਕਲੱਬ ਨੂੰ ਉਸ ਤੋਂ ਬਾਅਦ ਫਿਰ ਉਹ ਭਾਰਤ ਤੋਂ ਜਾਂ ਬੇਸਿਕਲੀ ਭਾਰਤ ਤੋਂ ਉਹਨੂੰ ਫਿਰ ਪਲੇਅਰ ਮਿਲਦੇ ਆ ਅੱਛਾ ਜੀ 1, 2, 3 ਕਰਕੇ 4 ਜਿੰਨੇ ਵੀ ਹਿੱਸੇ ਆਉਂਦੇ ਆ ਸਾਰਿਆਂ ਨੂੰ ਉਹ ਫਿਰ ਮਿਲਦੇ ਆ ਉਹ ਡਰੱਗ ਟੈਸਟ ਕਰਕੇ ਜੋ ਵੀ ਆਉਂਦੇ ਆ ਔਰ ਇਸੇ ਤਰ੍ਹਾਂ ਹੀ ਇਸੇ ਲੜੀ ਦੇ ਵਿੱਚ ਹੀ ਜੇ ਕੋਈ ਕਿਸੇ ਦਾ ਆਇਆ ਪਲੇਅਰ ਭੱਜ ਜਾਂਦਾ ਜਾਂ ਕੋਈ ਰਹਿ ਜਾਂਦਾ ਹਾਂਜੀ ਇੱਥੋਂ ਵਾਪਸ ਨਹੀਂ ਜਾਂਦਾ ਉਹਦਾ ਫਿਰ ਅਗਲੇ ਸਾਲ ਉਹਨੂੰ ਫਾਈਨ ਹੁੰਦਾ ਅੱਛਾ ਜੀ ਉਸ ਕਲੱਬ ਨੂੰ ਪਲੇਅਰ ਦੇ ਹਿਸਾਬ ਦੇ ਨਾਲ ਉਹ ਫਾਈਨ ਪੇ ਕਰਕੇ ਵੀ ਉਹਨੂੰ ਇੱਕ ਪਲੇਅਰ ਘੱਟ ਮਿਲਦਾ ਅੱਛਾ ਹਾਂਜੀ ਅਤੇ ਜਿਹੜਾ ਸਾਡੀ ਟੀਮ ਬਣਾਉਣ ਦੀ ਵਿਧੀ ਆ ਜੀ ਉਹਦੇ ਵਿੱਚ ਜਿੰਨੇ ਵੀ ਅਸੀਂ ਪਲੇਅਰ ਲੈਣੇ ਹੁੰਦੇ ਆ ਉਹ $1,25,000 ਅਸੀਂ ਉਹਦਾ ਕੈਪ ਰੱਖਿਆ ਇੱਕ ਟੀਮ ਨੂੰ $1,25,000 ਹਾਂਜੀ ਅਤੇ ਕਿੰਨੇ ਪਲੇਅਰ ਹੁੰਦੇ ਆ ਇੱਕ ਟੀਮ ਦੇ ਵਿੱਚ ਉਹਦੇ ਵਿੱਚ 10 ਪਲੇਅਰ ਹੁੰਦੇ ਜੀ 10 ਪਲੇਅਰ ਹੁੰਦੇ ਆ ਜੀ ਅਤੇ ਉਹਦੇ ਵਿੱਚ ਸੁਪਰ ਸਟਾਰ ਵੀ ਹੋਣੇ ਆ ਥੋੜ੍ਹੇ ਜਿਹੇ ਨੋਰਮਲ ਪਲੇਅਰ ਵੀ ਦੇ ਵਿੱਚ ਸਾਰੇ ਆਉਣੇ ਆ ਜੀ ਅੱਛਾ ਜੀ 1-25 ਜੀ 4 ਸੁਪਰ ਸਟਾਰ 4 ਖਿਲਾ ਲਵੇ ਬਾਕੀ ਦਾ ਫਾਈਨ ਪੇ ਕਰੇ ਫਿਰ ਬਾਕੀ ਹੁਣ 11 ਕਲੱਬਾਂ ਆ ਪੂਰੀਆਂ ਹਨਾ ਮੇਰੇ ਖਿਆਲ 'ਚ 9 ਕਲੱਬਾਂ ਆ ਪਰ 11 ਕਲੱਬਾਂ 9 ਟੀਮਾਂ ਆ 9 ਟੀਮਾਂ ਆ ਓਕੇ ਅਤੇ ਜਿਹੜੀਆਂ ਉਹ 9 ਟੀਮਾਂ ਦੇ ਵਿੱਚ ਫਿਰ ਪਲੇਅਰ ਆ ਉਹ ਕਿਸ ਹਿਸਾਬ ਦੇ ਨਾਲ ਜਿਹੜੇ ਸਟਾਰ ਪਲੇਅਰ ਆ ਉਹਨਾਂ ਦੀ ਬੋਲੀ ਲੱਗਦੀ ਆ ਨਹੀਂ ਬੋਲੀ ਨਹੀਂ ਲੱਗਦੀ ਆਪਣੇ ਆਪਣੇ ਕਨੈਕਸ਼ਨ ਹੁੰਦੇ ਆ ਅੱਛਾ ਕਲੱਬਾਂ ਜਿਹੜੀਆਂ ਇੰਡੀਆ ਪਰ ਇਦਾਂ ਵੀ ਹੁੰਦਾ ਹੋਣਾ ਵੀ ਇੱਕ ਪਲੇਅਰ ਨੂੰ 2 ਕਲੱਬਾਂ ਅਪਰੋਚ ਕਰਦੀਆਂ ਨਹੀਂ ਜੀ ਅੱਛਾ ਜਿਹਦੇ ਨਾਲ ਪਹਿਲੋਂ ਸਾਈਨ ਹੋ ਗਿਆ ਉਹ ਸਾਈਨ ਦਿਖਾ ਦੇਣੇ ਜ਼ਰੂਰੀ ਆ ਐਗਜੈਕਟਿਵ ਨੂੰ ਦਿਖਾ ਦਿਓ ਐਗਜੈਕਟਿਵ ਦੇ ਵਿੱਚ ਕਲੱਬਾਂ ਬੈਠੀਆਂ ਹੁੰਦੀਆਂ ਫੈਡਰੇਸ਼ਨ ਦੇ ਵਿੱਚ ਉਹ ਅਪਰੂਵ ਹੁੰਦੇ ਆ ਅੱਛਾ ਨਹੀਂ ਜਿੰਨੇ ਮਰਜ਼ੀ ਜਿਹੜਾ ਮਰਜ਼ੀ ਚੱਕਿਆ ਖਿਲਾ ਲੈਣੇ ਉੱਥੇ ਜੇ ਕੋਈ ਫਰਜ਼ ਕਰ ਲਓ ਮੈਂ ਪਲੇਅਰ ਦੇ ਸਾਈਨ ਦਿੱਤੇ ਆ ਅਤੇ ਤੋਜੀ ਭਾਜੀ ਕਹਿਣ ਵੀ ਇਹ ਮੇਰੇ ਕੋਲ ਤੇਰੇ ਕੋਲ ਸਾਈਨ ਹੈਗੇ ਆ ਵੀ ਮੇਰੇ ਨਾਲ ਵੀ ਇਸ ਬੰਦੇ ਦੀ ਗੱਲ ਚੱਲਦੀ ਹੈ ਜਾਂ ਮੇਰੇ ਕੋਲ ਸਾਈਨ ਹੈਗੇ ਆ ਫਿਰ ਉਹਦੇ ਵਿੱਚ ਤਰੀਕ ਜਾਂ ਜੋ ਵੀ ਗਵਾਹੀਆਂ ਪਾਈਆਂ ਜਾਂਦੀਆਂ ਉਸ ਹਿਸਾਬ ਦੇ ਨਾਲ ਪਲੇਅਰ ਦਿੱਤੇ ਜਾਂਦੇ ਆ ਐਂ ਨਹੀਂ ਹੈਗਾ ਵੀ ਆਪਣੀ ਮਰਜ਼ੀ ਨਾਲ ਜਦੋਂ ਮਰਜ਼ੀ ਚੱਕ ਕੇ ਖਿਲਾ ਲੈ ਛੱਡ ਤੇ ਤੁਸੀਂ ਪਲੇਅਰ ਲਿਆ ਛੱਡ ਵੀ ਨਹੀਂ ਸਕਦੇ ਤੇ ਈਜ਼ੀਲੀ ਇਹਨਾਂ ਦਾ ਜਿਹੜਾ ਜਿਹੜਾ ਵੀਜ਼ਾ ਪ੍ਰੋਸੈਸ ਹੈ ਉਹ ਕਿੰਨਾ ਕੁ ਟਫ ਆ ਜਾਂ ਉਹ ਸਿਸਟਮ ਬਣਿਆ ਜੀ ਇਹ ਪਾਇਲਟ ਸਿਸਟਮ ਦੇ ਵਿੱਚ ਇਮੀਗ੍ਰੇਸ਼ਨ ਦੇ ਵਿੱਚ ਪਾਇਲਟ ਸਿਸਟਮ ਬਣਿਆ ਪਾਇਲਟ ਸਿਸਟਮ ਦੇ ਵਿੱਚ ਸਾਨੂੰ ਅਲਾਟ ਹੁੰਦੇ ਆ ਪਲੇਅਰ ਅੱਛਾ ਤੇ ਇੱਕ ਪਾਰਟੀਕੂਲਰ ਐਮਪੀ ਅਲਾਟ ਹੁੰਦਾ ਤੁਹਾਨੂੰ ਜਾਂ ਤੁਸੀਂ ਇਮੀਗ੍ਰੇਸ਼ਨ ਮਿਨਿਸਟਰ ਨਾਲ ਹੀ ਗੱਲ ਕਰਦੇ ਹੋ ਨਹੀਂ ਵੈਸੇ ਲੋਕਲ ਮਿਨਿਸਟਰ ਦੇ ਥਰੂ ਅਸੀਂ ਜਾ ਸਕਦੇ ਹੋ ਸਾਨੂੰ ਮਿਨਿਸਟਰ ਦੱਸ ਦਿੰਦੇ ਆ ਅੱਛਾ ਇਮੀਗ੍ਰੇਸ਼ਨ ਵਾਲੇ ਦੱਸ ਦਿੰਦੇ ਵੀ ਤੁਸੀਂ ਇਸ ਬੰਦੇ ਨਾਲ ਉੱਥੇ ਕਿਸੇ ਨਾਲ ਵੀ ਗੱਲ ਕਰ ਲਓ ਵੈਸੇ ਤਾਂ ਸਾਰੇ ਮਿਨਿਸਟਰ ਹੈਲਪ ਕਰਦੇ ਆ ਹਾਂਜੀ ਪਰ ਇੱਕ ਬੰਦਾ ਚੁਣ ਕੇ ਸਾਨੂੰ ਦੱਸ ਦਿੰਦੇ ਫਿਰ ਉਹਦੇ ਥਰੂ ਸਾਰਾ ਪ੍ਰੋਸੈਸ ਹੋ ਜਾਂਦਾ ਉਹ ਜਾਂਦਾ ਸਿੱਧਾ ਇਮੀਗ੍ਰੇਸ਼ਨ ਦੇ ਕੋਲ ਹੀ ਹੈ ਸਭ ਕੁਛ ਅੱਛਾ ਅਤੇ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਨਿਊਜ਼ ਆਈ ਮੇਰਾ ਖਿਆਲ ਜਿਹੜੇ ਫੈਡਰੇਸ਼ਨ ਦੇ ਜਿਹੜੇ ਪ੍ਰਧਾਨ ਹੈਗੇ ਚੱਠਾ ਸਾਹਿਬ ਰਾਏ ਅਤੇ ਉਹਨਾਂ ਨੇ ਜਿਹੜੇ 135 ਮੇਰਾ ਖਿਆਲ ਮੁੰਡੇ ਆ ਜਿਹੜੇ ਅਜੇ ਆਈਡੈਂਟੀਫਾਈ ਕੀਤੇ ਸੀਗੇ ਜਿਹੜੇ ਫੇਲ ਹੋਏ ਡੋਪ ਟੈਸਟ 'ਚੋਂ ਦੋ ਫੈਡਰੇਸ਼ਨ ਆਇਆ ਜੀ ਉੱਥੇ ਇੱਕ ਹੈਗੀ ਆ ਨੌਰਥ ਇੰਡੀਆ ਕਬੱਡੀ ਫੈਡਰੇਸ਼ਨ ਹਾਂਜੀ ਇੱਕ ਹੈਗੀ ਆ ਪੰਜਾਬ ਐਸੋਸੀਏਸ਼ਨ ਪੰਜਾਬ ਕਬੱਡੀ ਐਸੋਸੀਏਸ਼ਨ ਹਾਂਜੀ ਉਹ ਨੈਚੁਰਲੀ ਉੱਦਾਂ ਹੀ ਹੋ ਗਿਆ ਜਾਂ ਉਹਨਾਂ ਨੇ ਉਹ ਮਤਲਬ ਚਾਹਵਾਨ ਸੀਗੇ ਇੱਦਾਂ ਮਤਲਬ ਬਾਹਰ ਆਉਣ ਇੱਥੇ ਡਰੱਗ ਟੈਸਟ ਕਰਨਾ ਸਟਾਰਟ ਕੀਤਾ ਸੀ ਹਾਂਜੀ ਉਹਦੇ ਵਿੱਚ ਅਸੀਂ ਪਲੇਅਰਾਂ ਨੂੰ ਵਾਰਨਿੰਗ ਦਿੱਤੀ ਸੀਗੀ ਅੱਛਾ ਜੀ ਅਤੇ ਕੁਛ ਅਸੀਂ 3 ਕੁ ਅਸੌਲਟ ਅਸੀਂ ਚੈੱਕ ਕੀਤੇ ਸੀਗੇ ਇੱਥੇ ਡਰੱਗ ਟੈਸਟ ਦੇ ਵਿੱਚ ਹਾਂਜੀ ਡੋਪ ਟੈਸਟ ਦੇ ਵਿੱਚ ਉਹ ਜਿਹਦੇ ਵਿੱਚ 6 ਪਲੇਅਰ ਪੋਜ਼ਿਟਿਵ ਆਏ ਸੀ ਬਾਕੀ ਰੈਂਡਮਲੀ ਸਾਰੇ ਪਲੇਅਰ ਜਿੰਨੇ ਇੱਥੇ ਖੇਡੇ ਸੀ ਉਹਨਾਂ ਦਾ ਟੈਸਟ ਕੀਤੇ ਸੀ ਅਸੀਂ ਅੱਛਾ ਜੀ ਅਤੇ ਪਰ ਜਿਹੜੇ ਅਸੀਂ ਐਕਚੁਅਲ ਪਲੇਅਰਾਂ ਨੂੰ ਕਿਹਾ ਸੀ ਵੀ ਤੁਹਾਨੂੰ ਤੁਸੀਂ ਆਹ ਨਹੀਂ ਕਰਨੇ ਅੱਛਾ ਬਾਕੀ ਦੀ ਵਾਰਨਿੰਗ ਆ ਤੁਹਾਨੂੰ ਹਾਂਜੀ ਟੈਸਟ ਅਸੀਂ ਸਾਰੇ ਕਰਕੇ ਤੁਹਾਨੂੰ ਵਾਰਨਿੰਗ ਦੇਵਾਂਗੇ ਜਿਹਦੇ ਵਿੱਚ ਅਸੀਂ ਕੋਕੇਨ ਸਪੀਡ ਅਤੇ ਮੌਕੇ ਵਾਲਾ ਟੀਕਾ ਸਪੀਡ ਸਪੀਡ ਕੀ ਆ ਸਪੀਡ
ਇੱਕ ਛੋਟੀ ਜਿਹੀ ਬ੍ਰੇਕ ਆਪਾਂ ਨੂੰ ਲੈਣੀ ਪੈਣੀ ਹੈ ਇੱਥੇ, ਬ੍ਰੇਕ ਤੋਂ ਬਾਅਦ ਫਿਰ ਅਸੀਂ ਗੱਲ ਕਰਾਂਗੇ ਜੀ ਤੋਚੀ ਸੰਘਾ ਹੋਣਾ ਦੇ ਨਾਲ ਤੇ ਨਾਲ ਦੀ ਨਾਲ ਕੁਲਵਿੰਦਰ ਪਾਤਰ ਹੋਣਾ ਦੇ ਨਾਲ। ਬ੍ਰੇਕ ਤੋਂ ਬਾਅਦ ਤੁਹਾਡਾ ਫਿਰ ਇੱਕ ਵਾਰ ਸਵਾਗਤ ਹੈ। ਅਸੀਂ ਪ੍ਰਾਈਮ ਰਿਪੋਰਟ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਕਬੱਡੀ ਫਸਟ ਟਾਈਮ ਬੈਨ ਹੋਈ ਆ ਕੈਨੇਡਾ ਦੇ ਵਿੱਚ, ਖਾਸ ਤੌਰ ਦੇ ਉੱਤੇ ਮੈਂ ਕਹਿ ਸਕਦਾ ਜਿਹੜੀ ਓਨਟੇਰੀਓ ਦੇ ਵਿੱਚ, ਅਤੇ ਸਾਰੇ ਜਿਹੜੇ ਅਹੁਦੇਦਾਰ ਆ ਉਹ ਸਾਡੇ ਨਾਲ ਇੱਥੇ ਬੈਠੇ ਨੇ। ਅਤੇ ਤੋਚੀ ਸੰਘਾ ਹੋਣਾ ਦੇ ਨਾਲ ਤੁਹਾਡੀ ਇੰਟਰੋਡਕਸ਼ਨ ਮੈਂ ਕਰਵਾਉਣੀ ਚਾਹੂੰਗਾ। ਇਹ ਪਹਿਲਾਂ ਪਲੇਅਰ ਸੀਗੇ ਅਤੇ ਸੰਘਾ ਸਾਹਿਬ ਪਹਿਲਾਂ ਤਾਂ ਸਵਾਗਤ ਤੁਹਾਡਾ, ਵੈਲਕਮ। ਤੁਸੀਂ ਕਦੋਂ 91 'ਚ ਆਇਆ ਕਿ 93 'ਚ ਇੱਥੇ ਜਦੋਂ ਖੇਡਣਾ? 95 'ਚ ਆਇਆ। ਅੱਛਾ ਅੱਛਾ, ਅਤੇ 95 ਤੋਂ ਲੈ ਕੇ ਹੁਣ ਤੱਕ ਕਿੰਨੀ ਕੁ ਚੇਂਜ ਆਈ ਹੈ ਕਬੱਡੀ 'ਚ? ਕਬੱਡੀ ਦੇ ਨਾਲ ਵਿਵਾਦ ਕਿਉਂ ਜੁੜ ਜਾਂਦਾ? ਮਤਲਬ ਜਦੋਂ ਵੀ ਮੇਰਾ ਖਿਆਲ ਇੱਥੇ ਕਬੱਡੀ ਸ਼ੁਰੂ ਹੋਈ ਆ, ਚਾਹੇ ਇੱਥੋਂ ਵਾਲੇ ਕਲੱਬ ਇੰਡੀਆ ਜਾ ਕੇ ਟੂਰਨਾਮੈਂਟ ਕਰਾਉਣ ਜਾਂ ਉੱਥੋਂ ਦੇ ਪਲੇਅਰ ਇੱਥੇ ਆਉਣ, ਵਿਵਾਦ ਕਿਉਂ ਜੁੜ ਜਾਂਦਾ ਨਾਲ? ਵਿਵਾਦ ਕਿਹੜੇ ਹਿਸਾਬ ਨਾਲ ਜੀ? ਮਤਲਬ ਹੁਣ ਜਿੱਦਾਂ ਆ ਵੀ ਵਿਵਾਦ ਹੀ ਆ ਵੀ ਡਰੱਗ ਦੇ ਵਿੱਚ ਇਨਵੋਲਵਮੈਂਟ ਆ, ਜਾਂ ਜਿਹੜੇ ਉੱਥੋਂ ਜਿਹੜੇ ਇੱਥੋਂ ਉੱਥੇ ਜਾਂਦੇ ਨੇ ਉਹ ਕਹਿੰਦੇ ਨੇ ਕਿ ਇਹ ਪੁਲਿਸ ਵਾਲਿਆਂ ਦੇ ਨਾਲ ਜਾਂ ਫਿਰ ਜਿਹੜੇ ਹਾਈ ਐਂਡ ਵੀ ਵੀ ਆਈ ਪੀਜ਼ ਆ ਉਹਨਾਂ ਦੇ ਨਾਲ ਯਾਰੀਆਂ ਗੰਢਣ ਵਾਸਤੇ ਉੱਥੇ ਟੂਰਨਾਮੈਂਟ ਕਰਾਉਂਦੇ ਆ। ਮਤਲਬ ਆਪਣੀ ਹਉਮੈ ਨੂੰ ਈਗੋ ਸੈਟੀਸਫੈਕਸ਼ਨ ਵਾਸਤੇ ਕਰਾਉਂਦੇ ਆ। ਮੇਰੇ ਹਿਸਾਬ ਨਾਲ ਜਿੱਦਾਂ ਹੁਣ ਇੱਥੇ ਕਲੱਬਾਂ ਹੁੰਦੀਆਂ ਜੀ ਸਾਰੇ ਆਪਸ ਵਿੱਚ ਮਿੱਤਰ ਹੁੰਦੇ ਚਾਰ, ਜਾਂ ਮੇਰੇ ਪਿੰਡ ਦੇ ਨਾਲ ਲਾ ਲਓ ਜਾਂ ਇਹਨਾਂ ਦੇ ਪਿੰਡ ਦੇ ਲਾ ਲਓ, ਕੋਈ ਵੀ 5-7 ਬੰਦੇ ਜਿੱਦਾਂ ਕਲੱਬਾਂ ਨਾਲ ਇੱਥੇ ਇਨਵੋਲਵ ਆ, ਇਹਦਾ ਉੱਥੇ ਜਾ ਕੇ ਟੂਰਨਾਮੈਂਟ ਕਰਾ ਲੈਂਦੇ ਆ। ਹਾਂਜੀ, ਕਦੀ ਤੁਹਾਨੂੰ ਤੁਸੀਂ ਦੇਖਿਆ ਹੋਵੇ ਵੀ ਤੁਹਾਡੇ ਨਾਲ ਦੇ ਕੋਈ ਡਰੱਗ ਦੇ ਵਿੱਚ ਇਨਵੋਲਵ ਆ ਜਾਂ ਕੋਈ ਟੀਕਾ ਲਾ ਕੇ ਕਬੱਡੀ ਖੇਡਦੇ ਪਏ ਆ, ਕੋਈ ਇਦਾਂ ਦੀ ਤੁਸੀਂ ਦੇਖਿਆ? ਨਹੀਂ, ਪਹਿਲਾਂ ਜਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਆ, ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਕੋਈ ਨਹੀਂ ਟੀਕਾ ਲਾਉਂਦਾ ਸੀ, ਕੋਈ ਨਹੀਂ ਕੁਛ ਖਾਂਦਾ ਸੀ। ਅੱਛਾ, ਫਿਰ ਅਸੀਂ ਕਾਲਜਾਂ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਵੀ ਗਏ, ਆਲ ਇੰਡੀਆ ਵੀ ਖੇਡ ਗਏ, ਨੈਸ਼ਨਲ ਸਟੈਰ। ਅੱਛਾ ਜੀ, ਸਰਕਸ ਸਟੈਰ ਵੀ। ਹਾਂਜੀ, ਉੱਥੇ ਕੋਈ ਨਹੀਂ ਨਸ਼ੇ ਦਾ, ਉਦੋਂ ਪਤਾ ਹੀ ਨਹੀਂ ਹੁੰਦਾ ਸੀ ਕਿਸੇ ਨੂੰ। ਅੱਛਾ ਜੀ, ਕੋਈ ਨਸ਼ਾ ਨਹੀਂ ਕਰਦਾ ਸੀ, ਸਾਰੇ ਨੋਰਮਲ। ਕਦੋਂ ਸਟਾਰਟ ਹੋਏ ਫਿਰ? ਇਹ 2000 ਤੋਂ ਬਾਅਦ। 2000 ਤੋਂ ਬਾਅਦ? ਅੱਛਾ ਅੱਛਾ ਅੱਛਾ, ਇਹ ਸ਼ੁਰੂ ਹੋਇਆ ਜਿੱਦਾਂ ਮੈਨੂੰ ਲੱਗਦਾ ਵੀ DAV ਕਾਲਜ ਜਾਂ ਸਪੋਰਟਸ ਕਾਲਜ, ਜਿਹੜੇ ਬੰਦੇ ਬੋਡੀ ਬਿਲਡਰ ਸੀਗੇ ਸਪੋਰਟਸ ਕਾਲਜ, ਅੱਛਾ, ਉੱਥੇ ਸ਼ੁਰੂ ਹੋਇਆ ਇਹ ਹੌਲੀ ਹੌਲੀ। ਇਹ ਬਾਹਰੋਂ ਗਿਆ ਨਸ਼ਾ, ਜਿੱਦਾਂ ਉੱਥੇ ਦੇ ਬਾਹਰਲੇ ਸਟੂਡੈਂਟ ਉੱਥੇ ਸੀਗੇ, ਉੱਥੋਂ ਫਿਰ ਜਿੱਦਾਂ ਹੁਣ ਦੱਸਦੇ ਆ, ਮੈਂ ਤਾਂ ਉੱਥੇ ਗਿਆ ਨਹੀਂ, ਮੈਂ ਤਾਂ ਨੈਸ਼ਨਲ ਕਾਲਜ ਨਕੋਦਰ ਪੜ੍ਹਦਾ ਸੀ। ਅੱਛਾ, ਉਹ ਫਿਰ ਦੱਸਦੇ ਆ ਜਿੱਦਾਂ ਵੀ ਜਿਹੜੇ ਨਿਆ ਬੱਚੇ ਉੱਥੇ ਪੜ੍ਹਦੇ ਜਾਂ ਸਪੋਰਟਸਮੈਨ ਪੜ੍ਹਦੇ ਸੀ, ਇੱਦਾਂ ਇੱਦਾਂ ਕਰਕੇ ਵੀ ਸ਼ੁਰੂ ਹੋਇਆ ਬਾਹਰਲਿਆਂ ਕੋਲ। ਤੁਹਾਨੂੰ ਕਿਸੇ ਕਲੱਬ ਨੇ ਸਪੋਂਸਰ ਕੀਤਾ ਹੋਵੇ, ਮੈਨੇਜਮੈਂਟ ਨੇ ਤੁਹਾਨੂੰ ਕੋਈ ਜ਼ੋਰ ਪਾਇਆ ਹੋਵੇ ਵੀ ਨਹੀਂ ਤੂੰ ਡਰੱਗ ਲੈ ਹੀ ਲੈ, ਇੱਦਾਂ ਹੋਇਆ? ਮੈਨੂੰ ਨਹੀਂ ਕਿਸੇ ਨੇ ਕਿਹਾ ਜੀ। ਜਾਂ ਇੱਥੇ ਜਿਹੜੇ ਖਿਡਾਰੀ ਆਉਂਦੇ ਉਹਨਾਂ ਦੇ ਉੱਤੇ ਕਿਸੇ ਨੂੰ ਕਿਹਾ ਹੋਵੇ? ਖਿਡਾਰੀ ਜਿਹੜਾ ਖਿਡਾਰੀ ਵੀ ਇੱਥੇ ਕਦੀ ਮੈਨੂੰ ਕਿਸੇ ਨੇ ਕਿਹਾ ਨਾ, ਮੇਰੇ ਕਿਸੇ ਨਾਲ ਗੱਲ ਹੋਈ ਆ। ਇੰਡੀਆ ਤੋਂ ਵੀ ਪਲੇਅਰ ਆਉਂਦੇ ਆ, ਮੈਨੂੰ ਕਦੀ ਕਿਸੇ ਨੇ ਨਹੀਂ ਕਿਹਾ ਮੈਂ ਵੀ ਸਾਨੂੰ ਆਹ ਚੀਜ਼ ਲੈ ਕੇ ਦੇ ਜਾਗਦਾ, ਉਹਨਾਂ ਨੂੰ ਪਤਾ ਆ ਵੀ ਨਹੀਂ ਇੱਧਰੋਂ ਨੋ ਹੀ ਹੋਣੀ ਆ। ਕਦੀ ਇੱਦਾਂ ਹੋਇਆ ਤੋਚੀ ਭਾਈ ਕਿ ਕੋਈ ਪਲੇਅਰ ਇੱਥੇ ਆਇਆ ਅਤੇ ਉਹਨੇ ਕੋਈ ਇਹੋ ਜਿਹਾ ਸਬਸਟੈਂਸ ਲਿਆ ਹੋਵੇ ਤੇ ਉਹਦੀ ਮੌਕੇ ਦੇ ਤੇ ਡੈਥ ਹੋਈ ਹੋਵੇ? ਅੱਜ ਤੱਕ ਕੈਨੇਡਾ ਦੇ ਵਿੱਚ ਹੋਇਆ ਕਦੀ ਇਦਾਂ? ਇੱਥੇ ਹੋਇਆ ਹਾਂਜੀ, ਵੈਨਕੂਵਰ। ਅੱਛਾ, ਵੈਨਕੂਵਰ। ਹਾਂਜੀ, ਅੰਬੀ ਅਠੂਰ ਮੁੰਡਾ ਸੀਗਾ। ਅੱਛਾ, ਜਦੋਂ ਅਸੀਂ ਖੇਡਣ ਗਏ, ਮੈਂ ਵੀ ਉੱਥੇ ਖੇਡਣ ਗਿਆ ਸੀ। ਹਾਂਜੀ, ਪਹਿਲਾਂ ਮੈਚ ਉਹਦਾ ਬਹੁਤ ਤਕੜਾ ਹੋਇਆ, ਭਿੰਦਰ ਹੋਣੇ ਆ ਨਾਲ, ਉਹਨਾਂ ਦੀਆਂ ਕਬੱਡੀਆਂ ਬੜਾ ਜ਼ੋਰ ਲਾਇਆ, ਉਹਨੇ 3-4 ਜੱਪੇ ਲਾਏ, ਤਰਮੀਮ ਵੀ ਬੜੀ ਸੀਗੀ। ਅੱਛਾ ਜੀ, ਉਹ ਜਦੋਂ ਸਾਰੇ ਜਿੱਦਾਂ ਉੱਥੇ ਤੰਬੂ ਦੇ ਵਿੱਚੋਂ ਜਿੱਥੋਂ ਸਟਾਰਟ ਹੋ ਕੇ ਗਿਆ, ਉਹ ਇੱਦਾਂ ਲਾਪਾ ਜਿੱਦਾਂ ਮੈਨੂੰ ਵੀ ਜਾਣਦੇ ਸੀ ਕਲਮਾਂ ਵਾਲੇ, ਕਹਿੰਦੇ ਦੇਖਿਆ ਜਿਹਨੂੰ ਕੈਮ ਕਰਕੇ ਭੇਜਿਆ। ਅੱਛਾ, ਜਦੋਂ ਉਹਦੀ ਡੈਥ ਹੋ ਗਈ, ਅੱਛਾ, ਉਹ ਕੋਈ ਬੰਦਾ ਉੱਥੇ ਲੱਭਾ ਨਹੀਂ, ਕੈਮ ਕਰਕੇ ਭੇਜਿਆ, ਮਤਲਬ ਉਹਨੂੰ ਕੁਛ ਦਿੱਤਾ ਜਾਂ ਗੋਲੀ ਦਿੱਤੀ ਜਾਂ ਸਪੀਡ ਦਿੱਤੀ ਜਾਂ ਕੁਛ ਵੀ ਡਰੱਗ ਦਿੱਤੀ। ਅੱਛਾ, ਉਹਨੂੰ ਨਹੀਂ ਪਤਾ ਹੋਣਾ ਵੀ ਇੰਡੀਆ ਤੋਂ ਆਇਆ। ਅੱਛਾ, ਉਹ ਜਾਫੀ ਸੀ ਬਹੁਤ ਤਕੜਾ। ਅੱਛਾ ਜੀ, ਉਹ ਜਦੋਂ ਮੈਂ ਗਰਾਊਂਡ 'ਚ ਜਾਂਦਾ ਤਾਂ ਉਹ ਉੱਥੇ ਕੜੀ ਚੌਲ ਲੱਗਾ ਖਾਣ। ਅੱਛਾ, ਉਹਦੇ ਪਲੇਟ ਉਹ ਚਮਚਾ ਭਰਿਆ ਤੇ ਉਹ ਨਾਲ ਹੀ ਇੱਦਾਂ ਇੱਦਾਂ ਕਰਕੇ ਮੋਹਰ ਨੂੰ ਡਿੱਗ ਪਿਆ। ਜਦੋਂ ਕਹਿੰਦੇ ਦੰਦਲ ਪੈ ਗਏ, ਦੰਦਲ ਪੈ ਗਈ, ਉੱਥੇ ਕੋਈ ਬੰਦਾ ਕੋਈ ਡਰੱਗ ਵਾਲਾ ਮਗਰੋਂ ਉਹਦੇ ਲਾਗੇ ਕੋਈ ਨਹੀਂ ਆਇਆ ਜੀ, ਤੇ ਉਹਨੂੰ ਐਂਬੂਲੈਂਸ ਲੈ ਗਏ ਤੇ ਬਾਅਦ 'ਚ ਪਤਾ ਲੱਗਾ 20-25 ਮਿੰਟ ਐਂਬੂਲੈਂਸ ਨੂੰ ਲੱਗੇ ਤੇ ਉਹਦੀ ਫਿਰ ਡੈਥ ਹੋ ਗਈ ਸੀ। ਕੋਈ ਬੰਦਾ ਉਹਦੇ ਤੰਬੂ ਵਾਲਾ ਖੜਾ ਨਹੀਂ ਹੋਇਆ ਲੱਗੇ, ਜਿਹੜੇ ਕਹਿੰਦੇ ਸੀ ਅਸੀਂ ਕੈਮ ਕਰਕੇ ਭੇਜਿਆ, ਚਿੱਟੇ ਬੰਦੇ ਉਹ ਕਿਹੜੇ ਕਿਹੜੇ ਸੀਗੇ, ਪਰ ਮਗਰੋਂ ਇਹੋ ਜਿਹੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ ਕਿ ਫਲਾਣੇ ਨੇ ਟੂਰਨਾਮੈਂਟ ਕਰਾਇਆ ਕੈਨੇਡਾ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ, ਤੇ ਜਿਹੜੇ ਵਿੱਚੋਂ ਕਈ ਅਹੁਦੇਦਾਰ ਆ ਉਹ ਆਪਣੇ ਰਿਸ਼ਤੇਦਾਰਾਂ ਨੂੰ
ਕੋਚ ਬਣਾ ਕੇ, ਹੈੱਡ ਕੋਚ ਬਣਾ ਕੇ ਜਾਂ ਰੈਫਰੀ ਬਣਾ ਕੇ ਨਾਲ ਲੈ ਕੇ ਆਉਂਦੇ ਆ, ਏਦਾਂ ਵੀ ਹੋਇਆ ਕਦੀ? ਇਹ ਹੋ ਜਾਂਦਾ ਹਾਂਜੀ। ਅੱਛਾ ਹਾਂਜੀ, ਜਿੱਦਾਂ ਉਹਦਾ ਦੋ ਫੈਡਰੇਸ਼ਨਾਂ ਇੱਥੇ ਦੋ ਫੈਡਰੇਸ਼ਨਾਂ ਬਣੀਆਂ ਸੀ ਇੱਥੇ, ਹਾਂਜੀ, ਉਦੋਂ ਬੰਦਾ 600-700 ਆਇਆ। ਦੋ ਫੈਡਰੇਸ਼ਨਾਂ ਕਿਉਂ ਬਣੀਆਂ? ਅੱਛਾ, ਫੈਡਰੇਸ਼ਨ ਸਪੋਜ਼ ਕਰੋ, ਫੈਡਰੇਸ਼ਨ ਬਣਾਉਣੀ ਕਿੰਨੀ ਕੁ ਸੌਖੀ ਆ? ਫੈਡਰੇਸ਼ਨ ਬਣਾਉਣੀ ਬਹੁਤ ਔਖੀ ਆ ਜੀ। ਬਹੁਤ ਔਖੀ ਆ? ਬਹੁਤ ਔਖੀ ਆ ਜੀ, ਸੌਖੀ ਨਹੀਂ ਗੀ। ਅੱਛਾ ਅੱਛਾ, ਜਦੋਂ ਤਿੰਨ ਚਾਰ ਕਿਤੇ ਰਜਿਸਟਰ ਕਰਨਾ ਪੈਂਦਾ? ਅੱਛਾ, 3-4 ਉਦੋਂ ਹੁਣ 9-11 ਕਲੱਬਾਂ ਆ, ਹਾਂਜੀ, 11 ਕਲੱਬਾਂ ਜਦੋਂ ਤਾਂ 6-7 ਇੱਕ ਪਾਸੇ ਨਹੀਂ ਹੁੰਦੀ, ਉਦੋਂ ਤਾਂ ਵੀ ਫੈਡਰੇਸ਼ਨ ਨਹੀਂ ਬਣ ਸਕਦੀ। ਪਰ ਕਿਤੇ ਰਜਿਸਟਰ ਕਰਾਉਣਾ ਪੈਂਦਾ ਕੋਈ ਮਿਨਿਸਟਰੀ ਟੈਰੀ ਉਹਦੇ ਵਿੱਚ? ਹਾਂਜੀ। ਅੱਛਾ, ਤੇ ਉਹਦੇ ਵਿੱਚ ਜਿਹੜੇ ਜਿਹੜੇ ਅਹੁਦੇਦਾਰ ਹੁੰਦੇ ਆ, ਜਿਹੜੇ ਚੈੱਕ ਵਗੈਰਾ ਸਾਈਨ ਕਰਦੇ ਆ, ਫਿਰ ਉਹ ਕੰਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਹੀ ਹੁੰਦਾ? ਹਾਂਜੀ, ਜਿੱਦਾਂ ਜਿਹੜੇ ਜਿੱਦਾਂ ਹੁਣ ਇਹਨਾਂ ਨੇ ਦੱਸਿਆ 40 ਸਾਲ ਨੇ, ਹਾਂਜੀ, ਫੈਡਰੇਸ਼ਨ ਸੇਮ ਹੀ ਬਣਾਉਂਦੇ ਆ ਵੀ, 1,25,000 ਡਾਲਰ ਜਿੱਦਾਂ ਉਹਨਾਂ ਨੇ ਦੱਸਿਆ ਵੀ ਆ ਟੀਮਾਂ ਬਣਾਉਣੀਆਂ? ਨਹੀਂ, ਉਦੋਂ ਨਹੀਂ ਸੀਗਾ ਇਦਾਂ। ਅੱਛਾ, ਹੁਣ ਇਹ ਕੇਬਲ ਆਇਆ 2 ਸਾਲ ਹੋ ਗਏ। ਤੇ ਇਹ ਜਿਹੜਾ ਕੰਸਟੀਟਿਊਸ਼ਨ ਹੈ, ਇਹ ਅਮੈਂਡ ਵੀ ਹੁੰਦਾ, ਮਤਲਬ ਪਹਿਲਾਂ ਹੌਲੀ ਹੌਲੀ ਐਡਿਟ ਹੁੰਦਾ ਹੁੰਦਾ, ਇਦਾਂ ਵੀ ਹੋਇਆ? ਹਾਂਜੀ, ਇਹ ਪਹਿਲਾਂ ਉਦੋਂ ਤੁਰਿਆ ਹੁੰਦਾ, ਉਹਦੇ ਵਿੱਚ ਜੋ ਵੀ ਫਿਰ ਵਧੀਆ ਚੀਜ਼ ਹੁੰਦੀ ਉਹਦੇ ਵਿੱਚ ਜੋੜੀ ਜਾਂਦੀ ਆ। ਤੇ ਤੁਸੀਂ ਕਿੰਨੇ ਕੁ ਨਿਰਾਸ਼ ਹੋ ਹੁਣ ਇਸ ਫੈਸਲੇ ਨਾਲ, ਜਾਂ ਤੁਹਾਨੂੰ ਲੱਗਦਾ ਕਿ ਇਹ ਫੈਸਲਾ ਵੈਲਕਮ ਕਰਨਾ ਚਾਹੀਦੀ ਹੈ, ਸਾਰੇ ਵੈਲਕਮਿੰਗ ਸਟੈਪ ਹੋਣਾ ਚਾਹੀਦਾ, ਕਿਉਂਕਿ ਸਾਡੇ ਵੱਲ ਜਿਹੜੇ ਆ ਆਸਟ੍ਰੇਲੀਆ ਤੋਂ ਵੀ ਦੇਖਦੇ ਆ ਲੋਕ, ਸਾਡੇ ਵੱਲ ਇੰਗਲੈਂਡ ਤੋਂ ਜਾਂ ਨਿਊਜ਼ੀਲੈਂਡ ਵਰਗੇ ਕੰਟਰੀਜ਼ ਤੋਂ ਵੀ ਅਸੀਂ ਮਤਲਬ ਐਜ਼ ਏ ਲਾਈਟ ਹਾਊਸ ਸਾਨੂੰ ਦੇਖਦੇ ਆ, ਕਿਉਂਕਿ ਜੋ ਅਸੀਂ ਇੱਥੇ ਕਰਾਂਗੇ ਉਹੀ ਉਹ ਕਰਨਗੇ ਉੱਥੇ। ਤੁਹਾਨੂੰ ਲੱਗਦਾ ਕਿ ਇਹ ਫੈਸਲਾ ਸਹੀ ਫੈਸਲਾ ਹੈ? ਜੇ ਪਲੇਅਰ ਤੌਰ ਤੇ ਦੇਖੀਏ ਜੀ, ਪਲੇਅਰਾਂ ਦੇ ਤੌਰ ਤੇ ਦੇਖੀਏ, ਫੈਸਲਾ ਸਹੀ ਨੇਗਾ? ਅੱਛਾ, ਸਹੀ। ਅੱਛਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਹਾਂਜੀ, ਜਿਹੜੇ ਬੰਦੇ ਹੁਣ ਡਰੱਗ ਚਾ ਗਿਆ, ਹਾਂਜੀ, ਉਹ ਤਾਂ ਬੈਨ ਹੋ ਗਿਆ ਨਾ ਸਾਲ ਲਈ। ਅੱਛਾ, ਤੇ ਜਿਹੜੇ ਦੂਜੇ ਨਹੀਂ ਡਰੱਗ ਦੇ ਵਿੱਚ ਆਏ, ਉਹਨਾਂ ਦਾ ਤਾਂ ਸਾਲ ਖਰਾਬ ਹੋ ਗਿਆ ਜੀ, ਆਪਾਂ ਨਹੀਂ ਖਲਾਉਂਦੇ ਉਹਨਾਂ ਨੂੰ। ਹਾਂਜੀ, ਤੁਸੀਂ ਇਹ ਗੱਲ ਮੰਨਦੇ ਨਾ? ਸਾਲ ਖਰਾਬ ਹੋ ਗਿਆ, ਮਤਲਬ ਉਹਨਾਂ ਨੂੰ ਤੁਸੀਂ ਮਟੀਰੀਅਲਿਸਟਿਕਲੀ ਨਹੀਂ ਲੱਗਣਾ? ਅੱਛਾ, ਉਹਨਾਂ ਨੇ ਕੈਨੇਡਾ ਹੋ ਸਕਦਾ ਕਿ ਇਹਦਾ ਚਾਂਸ ਲੱਗਦਾ ਹੁਣ ਕਬੱਡੀ ਬੰਦ ਹੋਣ ਨਾਲ, ਡਰੱਗ ਵਾਲੇ ਤਾਂ ਬੈਨ ਹੀ ਹੋ ਗਿਆ, ਦੂਏ ਤਾਂ ਆ ਸਕਦੇ ਸੀ, ਕਬੱਡੀ ਬੰਦ ਹੋਣ ਨਾਲ ਉਹ ਬੰਦ ਹੋ ਗਿਆ। ਅੱਛਾ, ਹੁਣ ਪਲੇਅਰ ਦਾ 1 ਸਾਲ ਚੱਲ ਗਿਆ, ਕਿੰਨੀ ਮਿਹਨਤ ਕਰਦਾ ਪਲੇਅਰ। ਪਰ ਜਿਹੜੇ ਪਲੇਅਰ ਆ ਉਹ ਸਾਰੇ ਗਰੀਬ ਘਰਾਂ ਦੇ ਆ, ਕਿ ਕੋਈ ਇਹੋ ਜਿਹਾ ਵੀ ਹੈਗਾ ਕਿ ਸ਼ੌਕ ਨਾਲ ਖੇਡਦਾ ਹੋਵੇ? ਕੋਈ ਹੋਊਗਾ ਜੀ, ਬੈਂਡ ਵਾਲੇ ਬੰਦਾ ਕੋਈ, ਜਿੱਦਾਂ 100 ਚੋਂ 1-2 ਹੀ ਹੁੰਦੇ ਆ, ਨਹੀਂ ਤਾਂ ਸਾਰੇ ਮਾਤੜ ਘਰਾਂ ਦੇ ਆ ਤਕਰੀਬਨ। ਪ੍ਰੈਕਟਿਸ ਕੀਤੀ ਆ, ਹੋ ਸਕਦਾ ਵੀ ਇਹ ਬੰਦੇ ਵੱਡੇ ਡਰੱਗ ਚ ਗਿਆ, ਐਕਟੀ ਸਾਡੀ ਵਾਰੀ ਆਜੋ। ਇਹਦੇ ਨਾਲ ਬੰਦ ਹੋਣ ਦੇ ਨਾਲ ਉਹਨਾਂ ਦਾ ਸਾਲ ਗਿਆ। ਆਪਾਂ ਜਿਹੜੇ ਡਰੱਗ ਚ ਪਲੇਅਰ ਆਏ ਆ ਉਹਨਾਂ ਦੇ ਕਰਕੇ ਨੀ ਕਬੱਡੀ ਖਿਡਾਉਂਦੇ ਆਪਾਂ। ਹਾਂਜੀ, ਉਹਨਾਂ ਜੇ ਉਹ ਆਪਾਂ ਹੁਣ ਮੋਹਲੇ ਸਾਲ ਫੇਰ ਉਹ ਲਈਏ, ਦੂਜਿਆਂ ਨੂੰ ਤਾਂ ਫੇਰ ਮੌਕਾ ਨਹੀਂ ਮਿਲਿਆ। ਫਿਰ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਫੈਸਲਾ ਹੈ ਮਜਬੂਰੀ ਨਾਲ ਲਿਆ ਗਿਆ? ਫਿਰ ਇਹ ਜਦੋਂ ਮੈਜੋਰਟੀ ਹੋ ਗਈ ਜਾਂ ਇਕੱਠੇ ਹੋ ਕੇ ਲੈ ਲਓ, ਚਲੋ ਸਾਡੀ ਕਲੱਬ ਵੀ ਨਾਲ ਹੀ ਆ, ਬੰਦ ਹੋਣੀ ਹੈ, 1-2 ਕਲੱਬ ਨਹੀਂ ਕੁਛ ਕਰ ਸਕਦੇ ਉੱਥੇ। ਅੱਛਾ, ਮੈਂ ਪਲੇਅਰਾਂ ਦੇ ਤੌਰ ਤੇ ਤੁਹਾਨੂੰ ਦੱਸ ਰਿਹਾ, ਪਲੇਅਰਾਂ ਦੇ ਵਿੱਚ ਨਿਰਾਸ਼ ਚਾ। ਅੱਛਾ, ਵੀ ਉਹਨਾਂ ਨੂੰ ਚਾਹੀਦੀ ਹੈ ਵੀ ਉਹ ਕਹਿੰਦੇ ਵੀ ਸਾਡਾ ਅਸੀਂ ਕਿੱਥੇ ਜਾਈਏ, ਜੇ 100 ਬੰਦਾ ਬਾਹਰ ਹੋ ਗਿਆ ਜਾਂ 100 ਬੰਦਾ ਜਾਂ 150 ਬੰਦਾ ਡਰੱਗ ਜਾ ਗਿਆ, ਬਾਕੀ 5-6 ਹਜ਼ਾਰ ਬੰਦਾ ਕਬੱਡੀ ਖੇਡਦਾ ਜੀ ਉੱਥੇ ਹੋਰ ਵੀ। ਜੇ ਇੱਕ ਇੰਡੀਆ ਫੈਡਰੇਸ਼ਨ ਕੋਲ ਟੀਮਾਂ ਆ, ਨੌਰਥ ਇੰਡੀਆ ਕੋਲ 24 ਟੀਮਾਂ ਆ, ਦੂਈ ਵਿੱਚ ਤੋਂ 10-12, ਜੇ 15-15 ਪਲੇਅਰ ਹੋਏ ਤਾਂ ਕੰਨੇ ਕੈਲਕੂਲੇਟ ਕਰ ਲਓ ਕਿੰਨੇ ਬਣਦੇ ਆ। ਠੀਕ ਆ, 10 ਟੀਮਾਂ ਹੋਈਆਂ, ਕਿਉਂਕਿ ਉਹ ਤਾਂ 150 ਪਲੇਅਰ ਬਣ ਗਿਆ, ਤੇ 150 ਪਲੇਅਰ ਚੋਂ 35-40 ਡਰੱਗ ਚ ਆਏ ਆ, ਬਾਕੀ ਵੀ ਟੀਮਾਂ ਦੇ ਪਲੇਅਰ ਹੈਗੇ ਆ। ਬਿਲਕੁਲ ਦੋਸਤੋ, ਹੁਣ ਤੁਹਾਨੂੰ ਅਸੀਂ ਬੁਲਾਉਂਦੇ ਹਾਂ ਜੀ ਯੰਗ ਸਪੋਰਟਸ ਕਲੱਬ ਤੋਂ, ਕੁਲਵਿੰਦਰ ਜੀ। ਕੁਲਵਿੰਦਰ ਜੀ, ਵੈਲਕਮ, ਸਵਾਗਤ ਤੁਹਾਡਾ। ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਦੱਸੋ ਵੀ ਜਿਹੜਾ ਇਹ ਵਾਲਾ ਡੋਪ ਟੈਸਟ ਤਾਂ ਹੋ ਗਿਆ, ਜਦੋਂ ਯੂਰਨ ਟੈਸਟ ਜਦੋਂ ਹੁੰਦਾ ਆ, ਇਹ ਵੀ ਗੱਲ ਦੇਖਣ ਨੂੰ ਮਿਲੀ ਆ ਕਿ ਜਦੋਂ ਯੂਰਨ ਟੈਸਟ ਹੁੰਦਾ ਤੇ ਜਿਹੜੇ ਕਈ ਨਾਲ ਦੇ ਪਲੇਅਰ ਹੁੰਦੇ ਆ ਜਾਂ ਜਿਹੜੇ ਨਾਲ ਦੇ ਮੈਨੇਜਮੈਂਟ ਵਾਲੇ ਹੁੰਦੇ ਆ, ਉਹ ਕਿਸੇ ਹੋਰ ਦਾ ਯੂਰਨ ਦੇ ਦੇ ਕਿਤੇ ਪਾਸ ਕਰਾਉਂਦੇ ਆ, ਈਵਨ ਇੰਡੀਆ 'ਚ ਵੀ? ਇੱਥੇ ਵੀ ਨਹੀਂ ਜੀ, ਇੱਥੇ ਜਿਹੜੀ ਡਰੱਗ ਟੈਸਟ ਹੁੰਦੀ ਆ ਉੱਥੇ ਬਕਾਇਦਾ 3 ਬੰਦਿਆਂ ਦੀ ਕਮੇਟੀ ਹੁੰਦੀ ਹੈ ਜੀ। ਅੱਛਾ, ਉਹਦੇ ਵਿੱਚੋਂ 2 ਬੰਦੇ ਉੱਥੇ ਮੌਕੇ 'ਤੇ ਹਾਜ਼ਰ ਰਹਿੰਦੇ ਆ, ਅਤੇ ਉਹ ਬਿਲਕੁਲ ਉਹ ਪਲੇਅਰ 'ਤੇ ਉਹ ਖਿਆਲ ਰੱਖਦੇ ਆ ਕਿ ਕਿਤੇ ਕੋਈ ਹੇਰਾਫੇਰੀ ਨਾ। ਜਿਹੜਾ ਵਾਸ਼ਰੂਮ ਵੀ ਆ ਉਸ ਟੈਂਟ ਦੇ ਵਿੱਚ ਹੀ ਰੱਖਿਆ ਜਾਂਦਾ ਜੀ, ਅਤੇ ਜਿੰਨਾ ਚਿਰ ਉੱਥੇ ਉਹ ਆਪਣਾ ਯੂਰਨ ਨਹੀਂ ਦਿੰਦਾ ਉਨਾ ਚਿਰ ਉਹਨੂੰ ਬਾਹਰ ਨਹੀਂ ਜਾਣ ਦਿੱਤਾ ਜਾਂਦਾ। ਅੱਛਾ, ਉਹ ਵਾਸ਼ਰੂਮ ਦੇ ਵਿੱਚ ਇੱਕੋ ਹੀ ਬੰਦਾ ਜਾ ਸਕਦਾ ਹੈ, ਉਹਨੂੰ ਸਹੀ ਟੈਂਟ ਦੇ ਵਿੱਚ ਬਹਿਣਾ ਪੈਂਦਾ ਹੈ। ਅੱਛਾ, ਉਹ ਨਿਗਰਾਨੀ ਦੇ ਵਿੱਚ ਹੀ ਸਾਰਾ ਕੁਝ ਕੀਤਾ ਜਾਂਦਾ ਹੈ ਜੀ। ਨਹੀਂ, ਉਹ ਨਿਗਰਾਨੀ ਦੇ ਵਿੱਚ ਤੇ ਕਰ ਦਿੰਦੇ ਆ, ਪਰ ਬਾਅਦ ਦੇ ਵਿੱਚ ਖੜਾ ਫਿਰ ਲੈਂਦੇ ਆ। ਡਾਕਟਰ ਪਿਛਲੇ ਜੀ, ਡਾਕਟਰ ਵੀ ਉੱਥੇ ਹੁੰਦਾ? ਅੱਛਾ, ਡਾਕਟਰ ਵੀ ਉੱਥੇ ਹੁੰਦਾ? ਡਾਕਟਰ ਉੱਥੇ ਹੁੰਦਾ ਜੀ। ਅੱਛਾ, ਡਾਕਟਰ ਉੱਥੇ ਹੁੰਦਾ, ਉਹ ਯੂਰਨ ਟੈਸਟ ਤੋਂ ਇਹ ਹੀ ਜਾਂਦਾ ਹੈ। ਇਸ ਸਾਲ ਤਾਂ ਚਲੋ ਫੜੇ ਗਏ ਨਾ, ਪਰ ਪਿਛਲੇ 10 ਸਾਲ ਤੋਂ ਇਦਾਂ ਹੁੰਦਾ ਆ ਰਿਹਾ? ਨਹੀਂ ਜੀ, ਜਦੋਂ ਇੱਕ ਟਾਈਮ ਇੱਥੇ ਫੈਡਰੇਸ਼ਨ ਜਦੋਂ ਇਕੱਠੀ ਸੀਗੀ ਉਦੋਂ ਬੈਨ ਕੀਤੇ ਸੀਗੇ ਪਲੇਅਰ, ਘੱਟੋ ਉਹ 3 ਸਾਲ 29 ਪਲੇਅਰ ਸੀਗੇ, 3 ਸਾਲ ਉਹ ਬੈਨ ਰਹੇ ਆ ਜੀ ਪ੍ਰੋਪਰ। ਅੰਟਾਰੀਓ ਫੈਡਰੇਸ਼ਨ ਨੇ ਆਲਵੇਜ਼
ਵਧੀਆ ਕੰਮ ਕੀਤੇ ਨੇ ਡਰੱਗ ਦੇ ਬਾਬਤ ਵੀ ਉੱਦਾਂ ਵੀ ਜਿਹੜੇ ਆਪਾਂ ਗੱਲ ਕਰਦੇ ਹਾਂ ਆਲਵੇਜ ਇੱਕ ਕੁਐਸਚਨ ਆਉਂਦਾ ਹੈ ਵੀ ਕਬੂਤਰ ਹਾਂਜੀ ਕਬੱਡੀ ਅੰਡਾਰੀਓ ਫੈਡਰੇਸ਼ਨ ਦੇ ਵਿੱਚ ਵੀ ਹੁਣ ਕਾਫੀ ਟਾਈਮ ਹੋ ਗਿਆ ਇਨਵੋਲਵ ਹੋਏ ਨੂੰ ਹਾਂਜੀ ਵੀ ਕਬੱਡੀ ਤੋਂ ਖੇਲਣ ਵਾਲਾ ਜੋ ਕਬੱਡੀ ਖੇਲਦਾ ਬੰਦਾ ਉਹੀ ਆਇਆ ਆ ਜੇ ਉਹ ਆਣ ਕੇ ਕਿਤੇ ਭੱਜ ਜਾਏ ਤੇ ਉਹਨੂੰ ਆਪਾਂ ਕਹਿ ਨਹੀਂ ਸਕਦੇ ਕਬੱਡੀ ਤੋਂ ਬਿਨਾਂ ਕੋਈ ਬੰਦਾ ਜਿਹੜਾ ਆ ਉਹ ਨਹੀਂ ਹੈ ਥੈਂਕ ਯੂ ਸੋ ਮਚ ਥੈਂਕ ਯੂ ਗੁਰਲਾਟ ਜੀ ਥੈਂਕ ਯੂ ਚਾਲ ਸਾਹਿਬ ਅਤੇ ਥੈਂਕ ਯੂ ਤੁਹਾਡੇ ਭਾਈ ਇਹ ਸੀਗੀ ਸਾਡੀ ਕਬੱਡੀ ਫੈਡਰੇਸ਼ਨ ਆਫ ਓਨਟੇਰੀਓ ਦੀ ਜਿਹੜੀ ਐਗਜੈਕਟਿਵ ਹੈ ਅਤੇ ਇਹ ਸਾਰੇ ਕਲੱਬ ਆਪਣੀਆਂ ਇੰਡੀਵਿਜੁਅਲ ਕਲੱਬਾਂ ਦੇ ਅਹੁਦੇਦਾਰ ਵੀ ਆ ਅਤੇ ਤੁਸੀਂ ਹੁਣ ਇਹ ਦੇਖਣਾ ਆ ਠੀਕ ਹੈ ਇੱਕ ਸਾਲ ਥੋੜ੍ਹਾ ਜਿਹਾ ਔਖਾ ਨਿਕਲਣਾ ਤੁਸੀਂ ਕਬੱਡੀ ਪ੍ਰੇਮੀ ਹੋ ਤੁਸੀਂ ਇਹ ਸੋਚਦੇ ਹੋ ਜਾਂ ਕਬੱਡੀ ਵੇਖਣ ਨੂੰ ਜਿਹੜੀ ਇਸ ਸਾਲ ਨਹੀਂ ਮਿਲਣੀ ਪਰ ਇਹਨਾਂ ਦਾ ਇੱਕ ਵੈਲਕਮਿੰਗ ਸਟੈਪ ਹੈ ਜਿਹਨੂੰ ਤੁਸੀਂ ਸਪੋਰਟ ਤੁਹਾਨੂੰ ਕਰਨਾ ਚਾਹੀਦਾ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਪਣੀ ਮਾਂ ਖੇਡ ਕਬੱਡੀ ਨੂੰ ਹੋਰ ਉੱਪਰ ਜਾਂਦਾ ਦੇਖੀਏ ਥੈਂਕ ਯੂ